गुड मॉर्निंग स्टूडेंट स्टूडेंट अपना बी एड जो फोर्थ सेमेस्टर के स्टूडेंट है उन्होंने सब्जेक्ट चल रहा है एक्सपीरियंशियल लर्निंग एंड वर्क एजुकेशन। कल आप एक्सपीरियंशियल लर्निंग बारे देखा सी, अज आप पढ़ा अगे वर्क एजुकेशन की होंगी है। तो जे आप वर्क सेम स्टूडेंट इंग्लिश या नोट्स तो मैं पंजाबी तुम्हें एक्सप्लेनेशन दे दाँगी, तो तुम पंजाबी नोट कर सकते हो जो भी नोट डाउन करना। तो वर्क एजुकेशन की है, वाई वर्क एजुकेशन इज़ यूज। Work experience has been named as work education and thus makes it fundamental part of education. कहते जो work experience है वो नेम कितों आया, work education तो आया। आप work का experience किवें गेन कर सकते हैं, जो आप पहला education गेन करते हैं working education। working education की होगी सेम practical education जो आप गेन करते हैं, that is known as work education। तो work experience आप कदों मिलता है, after gaining the work education। इट डिवेलप अ पर्सनैलिटी, पॉजिटिव वर्क वैल्यूज एंड हैबिट्स। मोर एवर वर्क एजुकेशन कन्वेज करिकुल नॉलेज रिलेटेड टू करियर एंड डिवेलप प्रॉपर वर्क स्किल्स विच कैन हेल्प द चिल्ड्रन टू बिकम प्रोडक्टिव इन मीटिंग देयर डे टू डे एक्टिविटीज। तो वर्क एजुकेशन की हेल्प करती है, अपनी एक प्रॉपर पर्सनैलिटी डिवेलप करती है, किसी बच्चे की शख्सियत प्रॉपर रूप में निखार के जोड़ा है वो बाहर लेके आती है। कोई एजुकेशन के नाल जो भी कोई नॉलेज ना रिलेटेड चीज़ा है, बच्चा अपना जिहड़ा भविख विच की वोकेशन चूज की कर सकता है, की करियर चूज कर सकता है, की प्रॉपर वो स्किल्स यूज कर सकता है, की कौशल है बच्चे दे विच, है ना। तो की प्रोडक्टिविटी है, मतलब किस खेत्र दे विच बच्चा आपका जिहड़ा विकास कर सकता है, मतलब एजुकेशन बच्चे नूं प्रोवाइड करनी जिहदे नाल वह अगले खेत्र दे विच अगे वध के आपके लिए सोर्स ऑफ इनकम एक वधिया कमा सके। वर्क एजुकेशन हैल्प स्टूडेंट डिवेलप स्किल्स लाइक वर्क वैल्यूज, प्रोडक्टिविटी एंड सैल्फ रिलायंस। वो ही है वर्क एजुकेशन की हैल्प करती है बच्चों, विद्यार्थियों हैल्प करती है भी उन्होंने जो इनर स्किल्स है उन्होंने बाहर लैके आना। प्रोडक्टिविटी मतलब जो उन्होंने काम करने की क्षमता हैगी है, आपके अंदर एक आत्मविश्वास की भावना हैगी, उन्होंने सारिया चीज़ों बाहर लैके आना, ये वर्क एजुकेशन हैल्प करती है। इन एडिशन वर्क एजुकेशन अलाउ स्टूडेंट टू आइडेंटिफाई देयर नैचुरल इंटरस्ट एंड एप्टीट्यूड्स इन सिलेक्टिंग सुटेबल कोर्स ऑफ स्टडी। उस तो अलावा वर्क एजुकेशन बच्चों को हैल्प करती है भी भविख के उन्होंने किहड़े सब्जेक्ट विच इंटरस्ट है, किहड़े सब्जेक्ट उन्होंने लिए वधिया रहेंगे, किहड़े सब्जेक्ट चूज करके वो जिहड़ा हैगा वधिया अगे अपना भविख जिहड़ा वो सवार सकदे आ, वो भी उन्होंने वर्क एजुकेशन तो ये चीज़ों की नॉलेज मिलती है। ऑब्जेक्टिव देखिए आप, ऑब्जेक्टिव की है वर्क एजुकेशन के, एम या ऑब्जेक्टिव जिहड़े आप कह दें। वर्क एजुकेशन एज स्पेसीफिक ऑब्जेक्टिव विच आर वेरी इंपॉर्टेंट टू गिव द राइट डायरेक्शन टू पीपल एंड द कम्यूनिटी। सब तो वड्डा मोटिव यदा की है भी जिन्हें भी लोग हैगे है इस सोसाइटी दे विच, इस समाज दे विच, वो सही डायरेक्शन दे विच जान, उन्होंने पता लगे भी समाज के लिए की वधिया ते उन्होंने लिए की वधिया, उन्होंने की करना है समाज के रेंदे हो। इट हैल्प विद वेरियस स्मूथ एक्टिविटीज एंड पीपल आर कॉन्टेंट इनफ विद अ हैल्दी वर्किंग इनवायरमेंट। उस अलावा एक अजिहा वातावरण प्रोवाइड करना जिदे विच लोग जिहड़े मिलजुल के काम कर सकन, एक वधिया सेहतमंद जिन्हों आप वातावरण कह दें वो बच्चों को प्रोवाइड करना, ताकि वो वधिया एजुकेशन गेन करके जिहड़ी हैगी है अपनी प्रॉपर जिहड़ा हैगा भविख अपना सवार सकन। वर्क एजुकेशन एक्ट्स एज ए वाइटल पार्ट ऑफ द लर्निंग प्रोसैस रिजल्टिंग इन गुड और सर्विस कंसिडरिंग वैल्यूएबल ऑफ कम्यूनिटी। उस अलावा कहते वर्क एजुकेशन वाइटल मतलब इंपॉर्टेंट मतलब महत्वपूर्ण है, बहुत ज़्यादा महत्वपूर्ण है, कुछ भी सीखने के जी वर्क एजुकेशन है वो अपन चीज़ों सीखने के बहुत ज़्यादा रोल प्ले करती है। वधिया सहूलत किवें प्रोवाइड करनी है, अपनी जो समाज है वो जो सहूलत है वो किवें वैल्यूएबल होनगियाँ, वर्क एजुकेशन की हेल्प न हो सकती है। वर्क एजुकेशन फोकस ऑन टीचिंग वेरियस सोशली डिजायरेबल वैल्यू सच एज सेल्फ रिलायंस, हेल्पफुलनेस, कोऑपरेटिवनेस, टीम वर्क, डिटरमीनेशन, टॉलरेंस एक्सेट्रा अमंग पीपल टू इंश्योर इफेक्टिव वर्किंग। उस अलावा वर्क एजुकेशन आपको की सिखाती है भी आप आत्मविश्वास किस तरह रखना है, दूजे प्रति मददगार किमें हो सकते हैं, दूजे नाल मिलजुल के किमें काम कर सकते हैं। एक जो अपन कोई प्रोजेक्ट मिलता है आप टीम वर्क के क्योंकि समाज के रह रहे हैं तो ओबियसली अपन दूजे लोगों मेलजोल करके ही काम करना पेगा। किस तरह आप सहन शक्ति बंद होनी, पेशेंस होनी अमंग द परसन से किमें हो सकती है जो आप वर्क एजुकेशन गेन करते हैं। तो यह ऑब्जेक्टिव ही है वर्क एजुकेशन का भी, ये सारिया जो फैसिलिटीज़ है या सहूलत है या कह दें भी मतलब एडवांटेज है वो बंद जनरेट करने के हेल्प कर दी है। उस बाद लिस्ट ऑफ ऑब्जेक्टिव ऑफ वर्क एजुकेशन देखिए, सब तो पहले आइडेंटिफाई द नीड्स ऑफ एवरी इंडिविजुअल एंड देयर फैमिली एंड कम्यूनिटी कंसर्निंग फूड हैल्थ एंड हाइजीन टू अंडरस्टैंड द वर्किंग एनवायरमेंट। उस अलावा कहते हैं ऑब्जेक्टिव की है कि जेडे इनवायरमेंट के आप काम करा
ਉਹਦੇ ਵਿੱਚ ਕੀ ਉਹਨਾਂ ਬੱਚਿਆਂ ਦੀ ਉਹਨਾਂ ਬੰਦਿਆਂ ਦੀ ਫੈਮਿਲੀ ਦਾ ਧਿਆਨ ਰੱਖਿਆ ਜਾਊਗਾ, ਉਸ ਬੰਦੇ ਦਾ ਧਿਆਨ ਰੱਖਿਆ ਜਾਊਗਾ, ਕਿਸ ਤਰ੍ਹਾਂ ਦੇ ਇਨਵਾਇਰਮੈਂਟ ਦੇ ਵਿੱਚ ਉਹ ਕੰਮ ਕਰ ਰਿਹਾ, ਹਾਈਜੀਨ ਹੀ ਉਹਦੇ ਲਈ ਸਿਹਤਮੰਦ ਹੈ, ਕੋਈ ਬਿਮਾਰੀ ਲੱਗਣ ਦਾ ਕਾਰਨ ਤਾਂ ਨਹੀਂ ਹੈ, ਕੋਈ ਗੰਦਾ ਵਾਤਾਵਰਨ ਤਾਂ ਨਹੀਂ ਹੈ, ਇਹ ਧਿਆਨ ਰੱਖਿਆ ਜਾਊਗਾ। ਫੈਮਿਲਾਈਜ਼ ਵਨ ਸੈਲਫ ਵਿਲ ਪ੍ਰੋਡਕਟਿਵ ਐਕਟੀਵਿਟੀਜ਼ ਇਨ ਦਾ ਕਮਿਊਨਿਟੀਜ਼ ਇਨ ਵੇਰੀਅਸ ਪਾਰਟ, ਤਾਂ ਇਹਦੇ ਵਿੱਚ ਕੀ ਹੈ ਇਹ ਵਨ ਇਨ ਦਾ ਵੇਰੀਅਸ ਸੈਕਟਰਸ, ਤਾਂ ਇਹਦੇ ਵਿੱਚ ਕੀ ਹੈ ਵੀ ਬੰਦੇ ਨੂੰ ਉਹਦੀ ਪ੍ਰੋਡਕਟਿਵਿਟੀ, ਹਰੇਕ ਬੰਦੇ ਨੂੰ ਆਪਦੀ ਸ਼ਮਤਾ ਪਤਾ ਹੋਵੇ ਵੀ ਉਹ ਕਿੰਨਾ ਕਿਸੇ ਏਰੀਏ ਦੇ ਵਿੱਚ ਕੰਮ ਕਰਨ ਲਈ ਪ੍ਰੋਡਕਟਿਵ ਹੈ। ਇਟ ਹੈਲਪ ਇਨ ਗੈਦਰਿੰਗ ਇਨਫੋਰਮੇਸ਼ਨ ਅਬਾਊਟ ਵੇਰੀਅਸ ਐਕਟੀਵਿਟੀ ਇਨ ਸੋਸਾਇਟੀ, ਸੋਸਾਇਟੀ ਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਪਰਫੋਰਮ ਹੁੰਦੀਆਂ, ਬਹੁਤ ਸਾਰੇ ਕੰਮ ਧੰਦੇ ਆਪਾਂ ਦੇਖਦੇ ਹਾਂ ਸੋਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਰਹਿੰਦੇ ਹੋਏ ਹੁੰਦੇ ਆ, ਵੀ ਆਪਣੇ ਲਈ ਕਿਹੜਾ ਪ੍ਰੋਡਕਟਿਵ ਹੈ, ਆਪਾਂ ਕਿਹਦੇ ਵਿੱਚ ਸੋਰਸ ਆਫ ਇਨਕਮ ਵਧੀਆ ਕਮਾ ਸਕਦੇ ਹਾਂ ਅਤੇ ਸਮਾਜ ਨਾਲ ਵਧੀਆ ਤਾਲਮੇਲ ਸਥਾਪਿਤ ਕਰ ਸਕਦੇ ਹਾਂ, ਉਹ ਆਪਾਂ ਦੇਖਦੇ ਹੁੰਦੇ। ਨੋ ਦਾ ਸੋਰਸ ਆਫ ਰਾ ਮਟੀਰੀਅਲ ਐਂਡ ਅੰਡਰਸਟੈਂਡ ਐਂਡ ਯੂਜ਼ ਆਫ ਟੂਲਸ ਐਂਡ ਇਕਵਿਪਮੈਂਟ ਔਰ ਟੂ ਪ੍ਰੋਡਿਊਸ ਗੁੱਡਸ ਐਂਡ ਸਰਵਿਸ ਬਾਈ ਵਰਕਰਸ, ਇਟ ਹੈਲਪ ਇਨ ਗੈਦਰਿੰਗ ਐਸੈਂਸ਼ੀਅਲ ਇਨਫੋਰਮੇਸ਼ਨ। ਉਸ ਤੋਂ ਇਲਾਵਾ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਉਹਦੇ ਵਿੱਚ ਕੋਈ ਕੱਚਾ ਸਮਾਨ ਚਾਹੀਦਾ, ਹੁਣ ਜਿਵੇਂ ਕੋਈ ਵੀ ਹੈ ਕੋਈ ਸ਼ੂ ਫੈਕਟਰੀ ਲਾ ਰਿਹਾ, ਉਹਦੇ ਵਿੱਚ ਕੋਈ ਰੋ ਮਟੀਰੀਅਲ ਕੀ ਚਾਹੀਦਾ ਹੈਗਾ, ਉਹ ਸਾਰਾ ਵਰਕਰਸ ਨੂੰ ਪ੍ਰੋਵਾਈਡ ਕਰਨਾ। ਉਸ ਤੋਂ ਇਲਾਵਾ ਹੋਰ ਵੀ ਕੋਈ ਵਧੀਆ ਇਨਫੋਰਮੇਸ਼ਨ, ਜ਼ਰੂਰੀ ਇਨਫੋਰਮੇਸ਼ਨ ਜਿਹੜੀ ਚਾਹੀਦੀ ਹੈ ਉਹ ਪ੍ਰੋਵਾਈਡ ਕਰਨੀ। ਡਿਵੈਲਪ ਸਕਿੱਲਸ ਆਫ ਐਸਟ੍ਰੋਨੈਟ ਪ੍ਰੋਕਿਊਰਮੈਂਟ ਅਰੇਂਜਮੈਂਟ ਐਂਡ ਯੂਟੀਲਾਈਜੇਸ਼ਨ ਆਫ ਟੂਲਸ ਮਟੀਰੀਅਲ ਫੋਰ ਡਿਫਰੈਂਟ forms of productive work, it also helps in incorporating new skills. ਉਸ ਤੋਂ ਇਲਾਵਾ ਕਹਿੰਦੇ ਅਰੇਂਜਮੈਂਟ ਕਰਵਾਉਣੀ, ਜਦੋਂ ਤੁਸੀਂ ਮਤਲਬ ਕੋਈ ਬਿਜ਼ਨਸ ਸ਼ੁਰੂ ਕੀਤਾ, ਕੋਈ ਪ੍ਰੋਡਕਟੀਵਿਟੀ ਦੇ ਕੰਮ ਕਰ ਰਹੇ ਹੋ, ਤਾਂ ਪੂਰੇ ਸਮਾਨ ਦੀ ਅਰੇਂਜਮੈਂਟ ਕਰਵਾਉਣੀ, ਤਾਂ ਕਿ ਜਿਹੜਾ ਮਟੀਰੀਅਲ ਉਹ ਵਧੀਆ ਤਰੀਕੇ ਨਾਲ ਯੂਜ਼ ਹੋ ਸਕੇ, ਵੇਸਟ ਨਾ ਹੋਵੇ, ਵਰਕਰ ਉਹਨੂੰ ਠੀਕ ਤਰੀਕੇ ਨਾਲ ਯੂਜ਼ ਕਰ ਸਕਣ। ਡਿਵੈਲਪ ਸੈਲਫ ਸਟੀਮ ਐਂਡ ਕੰਫੀਡੈਂਸ ਟੂ ਅਕੰਪਲਿਸ਼ਮੈਂਟ ਇਨ ਪ੍ਰੋਡਕਟਿਵ ਵਰਕ ਐਂਡ ਸਰਵਿਸ। ਉਸ ਤੋਂ ਇਲਾਵਾ ਆਪਣੇ ਵਿੱਚ ਆਤਮ ਵਿਸ਼ਵਾਸ ਬਣਾਉਣ ਦੇ ਵਿੱਚ ਵਾਧਾ ਕਰਦਾ, ਕਿਉਂਕਿ ਜਦੋਂ ਆਪਾਂ ਪ੍ਰੋਡਕਟਿਵ ਕੰਮ ਕਰਦੇ ਹਾਂ ਤਾਂ ਆਟੋਮੈਟਿਕਲੀ ਆਪਣੇ ਵਿੱਚ ਆਤਮ ਵਿਸ਼ਵਾਸ ਹੈ ਜਿਹੜਾ ਉਹ ਵੱਧ ਜਾਂਦਾ। ਡਿਵੈਲਪ ਅ ਡੀਪਰ ਓਪੀਨੀਅਨ ਫੋਰ ਦਾ ਇਨਵਾਇਰਮੈਂਟ ਐਂਡ ਵਿਜ਼ਡਮ ਆਫ ਬਿਲੋਂਗਿੰਗ, ਰਿਸਪੋਂਸੀਬਿਲਿਟੀ ਆਫ ਕਮਿਟਮੈਂਟ ਔਰ ਟੂ ਸੋਸਾਇਟੀ, ਇਟ ਹੈਲਪ ਇਨ ਡਿਵੈਲਪਿੰਗ ਅ ਸੈਂਸ ਆਫ ਬਿਲੋਂਗਿੰਗਨੈਸ ਵਿਦ ਇਨ ਦਾ ਪੀਪਲ। ਉਸ ਤੋਂ ਇਲਾਵਾ ਕਹਿੰਦੇ ਲੋਕਾਂ ਦੇ ਨਾਲ ਮਿਲ ਜੁਲ ਕੇ ਕਿਵੇਂ ਰਹਿਣਾ, ਲੋਕਾਂ ਦੀਆਂ ਭਾਵਨਾਵਾਂ ਨੂੰ ਕਿਵੇਂ ਸਮਝਣਾ, ਇਹ ਵੀ ਆਪਾਂ ਨੂੰ ਵਰਕ ਐਜੂਕੇਸ਼ਨ ਦੇ ਵਿੱਚ ਆਪਣਾ ਏਮ ਹੁੰਦਾ ਵੀ ਇਹ ਭਾਵਨਾ ਬੰਦਿਆਂ ਦੇ ਮਨ ਦੇ ਵਿੱਚ ਜਗਾਉਣੀ ਹੈ। ਡਿਵੈਲਪ ਰਿਵਰੈਂਸਿਸ ਫੋਰ ਮੈਨੂਅਲ ਵਰਕ ਐਂਡ ਰਿਗਾਰਡਿੰਗ ਟੂ ਮੈਨੂਅਲ ਵਰਕਰਸ ਇਨ ਦਾ ਕਮਿਟੀ ਟੂ ਗਿਵ ਦੈਮ ਦਾ ਐਟਮੋਸਟ ਰਿਸਪੈਕਟ। ਉਸ ਤੋਂ ਇਲਾਵਾ ਕਹਿੰਦੇ ਇੱਕ ਮਸ਼ੀਨਰੀ ਕੰਮ ਹੁੰਦਾ, ਇੱਕ ਮੈਨੂਅਲ ਬੰਦੇ ਹੱਥਾਂ ਨਾਲ ਕੰਮ ਕਰਦੇ ਆ, ਉਹਨਾਂ ਬੰਦਿਆਂ ਨੂੰ ਵੀ ਸੇਮ ਰਿਸਪੈਕਟ ਦਿਵਾਉਣੀ, ਜੋ ਕਿ ਦੂਸਰੇ ਬੰਦਿਆਂ ਨੂੰ ਰਿਸਪੈਕਟ ਮਿਲਦੀ ਹੈ, ਇੱਕ ਵਰਕਰ ਨੂੰ ਵੀ ਉਨੀ ਰਿਸਪੈਕਟ ਜਿਹੜੀ ਆ ਉਹ ਦਿੱਤੀ ਜਾਵੇ। ਡਿਵੈਲਪ ਉਸ ਤੋਂ ਇਲਾਵਾ ਵਰਕ ਹੈਬਿਟ, ਜਿਵੇਂ ਪੰਕਚੁਅਲ ਹੋਣਾ, ਸਮੇਂ 'ਤੇ ਪਹੁੰਚਣਾ, ਓਨੈਸਟ ਰਹਿਣਾ, ਇਮਾਨਦਾਰ ਰਹਿਣਾ, ਆਪਦੇ ਕੰਮ ਲਈ ਡਿਸਿਪਲਿਨ ਰਹਿਣਾ ਅਤੇ ਡੈਡੀਕੇਸ਼ਨ ਨਾਲ ਆਪਦਾ ਕੰਮ ਕਰਨਾ। ਉਹ ਫਿਰ ਆ ਗਿਆ ਸੈਲਫ ਸਟੀਮ, ਸੈਲਫ ਇੰਸ਼ੋਰੈਂਸ, ਅਚੀਵਮੈਂਟ, ਪ੍ਰੋਡਕਟ, ਇਹ ਹੁੰਦਾ ਆਪਾਂ ਵੇਰੀਅਸ ਫੀਲਡ ਦੇ ਵਿੱਚ ਆਪਾਂ ਆਤਮ ਵਿਸ਼ਵਾਸ ਬਣਾ ਕੇ ਜਿਹੜਾ ਹੈਗਾ ਆਪਣੇ ਕੰਮ ਨੂੰ ਕਰਨਾ। ਉਸ ਤੋਂ ਬਾਅਦ ਇਹਦੇ ਵਿੱਚ ਆਪਣੇ ਕੋਲ ਆ ਜਾਂਦਾ ਇੰਪੋਰਟੈਂਸ ਆਫ ਵਰਕ ਐਜੂਕੇਸ਼ਨ, ਕੀ ਮਤਲਬ ਇੰਪੋਰਟੈਂਸ ਹੈ, ਕਿਉਂ ਮਹੱਤਵਪੂਰਨ ਹੈ ਵਰਕ ਐਜੂਕੇਸ਼ਨ। ਵਰਕ ਐਜੂਕੇਸ਼ਨ ਇਜ਼ ਰਿਗਾਰਡਡ ਐਜ਼ ਵੈਰੀ ਇੰਪੋਰਟੈਂਟ, ਮੀਨਿੰਗਫੁੱਲ ਐਂਡ ਔਨ ਗੋਇੰਗ ਮੈਨੂਅਲ ਵਰਕ ਔਰਗਨਾਈਜ਼ ਅ ਵਿਟਲ ਪਾਰਟ ਆਫ ਟੀਚਿੰਗ ਲਰਨਿੰਗ ਪ੍ਰੋਸੀਜਰ ਦੈਟ ਆਰ ਫੰਕਸ਼ਨਿੰਗ ਇਨ ਸੋਸਾਇਟੀ ਐਂਡ ਸੈਟਿਸਫੈਕਸ਼ਨ ਆਫ ਡੂਇੰਗ ਵਰਕ। ਕਹਿੰਦੇ ਟੀਚਿੰਗ ਲਰਨਿੰਗ ਪ੍ਰੋਸੈਸ ਦੇ ਵਿੱਚ ਵਰਕ ਐਜੂਕੇਸ਼ਨ ਬਹੁਤ ਮਹੱਤਵਪੂਰਨ ਹਿੱਸਾ ਨਿਭਾਉਂਦੀ ਹੈ ਅਤੇ ਆਪਣੀ ਸੋਸਾਇਟੀ ਲਈ ਵੀ ਇੱਕ ਪ੍ਰੋਡਕਟਿਵ, ਇੱਕ ਸੋਸਾਇਟੀ ਲਈ ਇੱਕ ਵਧੀਆ ਮਤਲਬ ਪ੍ਰੋਡਕਟ ਤਿਆਰ ਕਰਨਾ, ਇੱਕ ਵਧੀਆ ਪਰਸਨ ਤਿਆਰ ਕਰਨ ਦੇ ਵਿੱਚ ਹੈਲਪ ਕਰਦੀ ਹੈ। ਇਟ ਇਜ਼ ਅਸੈਂਸ਼ੀਅਲ ਫੋਰ ਆਲ ਐਜੂਕੇਸ਼ਨ ਸੈਗਮੈਂਟਸ ਦੈਟ ਇਜ਼ ਪ੍ਰਾਈਮਰੀ, ਸੈਕੰਡਰੀ, ਹਾਇਰ ਐਜੂਕੇਸ਼ਨ, ਸਾਰਿਆਂ ਲਈ, ਚਾਹੇ ਤੁਸੀਂ ਪ੍ਰਾਈਮਰੀ ਲੈਵਲ 'ਤੇ ਸ਼ੁਰੂ ਕਰ ਰਹੇ ਹੋ, ਹਾਇਰ ਐਜੂਕੇਸ਼ਨ ਹੈ ਜਾਂ ਬਹੁਤ ਅਪਰ ਹਾਇਰ ਐਜੂਕੇਸ਼ਨ ਹੈ, ਸਭ ਦੇ ਵਿੱਚ ਵਰਕ ਐਜੂਕੇਸ਼ਨ ਦਾ ਬਹੁਤ ਹੀ ਮਹੱਤਵਪੂਰਨ ਸਥਾਨ ਹੁੰਦਾ। ਇਹ ਨਹੀਂ ਹੈ ਵੀ ਵਰਕ ਐਜੂਕੇਸ਼ਨ ਸਿਰਫ ਹਾਇਰ ਐਜੂਕੇਸ਼ਨ, ਪ੍ਰਾਈਮਰੀ ਲੈਵਲ 'ਤੇ ਜਦੋਂ ਬੱਚਿਆਂ ਨੂੰ ਸਿਖਾਵਾਂਗੇ ਮਤਲਬ ਕੰਮ ਕਰਕੇ ਪੜ੍ਹਨਾ ਸਿਖਾਵਾਂਗੇ, ਤਾਂ ਉਹ ਚੀਜ਼ਾਂ ਪ੍ਰਾਈਮਰੀ ਲੈਵਲ ਤੋਂ ਹੀ ਸ਼ੁਰੂ ਹੋ ਕੇ ਅੱਗੇ ਤੱਕ ਬੱਚੇ ਨੂੰ ਡਿਵੈਲਪ ਕਰਨਗੀਆਂ। ਉਸ ਤੋਂ ਬਾਅਦ ਇਹਦੇ ਵਿੱਚ ਆਪਣੇ ਕੋਲ ਕੁਛ ਆ ਜਾਂਦੇ ਆ ਵਰਕ ਐਜੂਕੇਸ਼ਨ ਦੇ ਇੰਟੀਗਰਲ ਪਾਰਟ ਆਫ ਐਜੂਕੇਸ਼ਨ ਦੇ ਵਿੱਚ ਆ ਜਾਂਦੇ ਆ, ਕੀ ਹੈਲਪ ਕਰਦਾ। ਇਟ ਹੈਲਪਸ ਟੂ ਬ੍ਰਿਜ ਦਾ ਗੈਪ ਬਿਟਵੀਨ ਮੈਨੂਅਲ ਵਰਕਰਸ ਐਂਡ ਵਾਈਟ ਕੋਲਰ ਵਰਕਰ ਇਨ ਦਾ ਸੋਸਾਇਟੀ, ਕਿ ਇਹ ਜਿਹੜੇ ਵਰਕਰਸ ਦੇ ਵਿੱਚ ਗੈਪ ਆਉਂਦਾ, ਇੱਕ ਹਾਇਰ ਸੋਸਾਇਟੀ ਵਾਲੇ ਵਰਕਰਸ ਹੋ ਗਏ, ਲੋਅਰ ਸੋਸਾਇਟੀ ਵਾਲੇ ਵਰਕਰਸ ਹੋ ਗਏ, ਉਹਨਾਂ ਵਿਚਕਾਰ ਜਿਹੜਾ ਗੈਪ ਹੁੰਦਾ ਉਹਨੂੰ ਵਰਕ ਐਜੂਕੇਸ਼ਨ, ਜਦੋਂ ਆਪਾਂ ਐਜੂਕੇਸ਼ਨ ਗੇਨ ਕਰਕੇ ਅੱਗੇ ਆਉਂਦੇ ਹਾਂ, ਤਾਂ ਇਹ ਉਹਨਾਂ ਉਸ ਗੈਪ ਨੂੰ ਕਵਰ ਕਰਨ ਦੇ ਵਿੱਚ ਆਪਣੀ ਮਦਦ ਕਰਦਾ। ਵਰਕ ਐਜੂਕੇਸ਼ਨ ਗਿਵ ਰਿਸਪੈਕਟ ਟੂ ਆਲ ਦਾ ਟਾਈਪਸ ਆਫ ਵਰਕਰ ਇਨ ਆਲ ਦਾ ਸੈਕਟਰਸ ਐਂਡ ਆਲਸੋ ਕ੍ਰੀਏਟ ਸੋਸ਼ਲ ਅਵੇਅਰਨੈਸ ਫੋਰ ਵੈਲਫੇਅਰ ਆਫ ਦ ਸੋਸਾਇਟੀ। ਉਸ ਤੋਂ ਇਲਾਵਾ ਕੀ ਕਰਦਾ, ਰਿਸਪੈਕਟ ਜਿੰਨੇ ਵੀ ਵਰਕਰ ਕੰਮ ਕਰਦੇ, ਜਦੋਂ ਤੁਸੀਂ ਦੇਖੋ ਇੱਕ ਵਰਕ ਐਜੂਕੇਸ਼ਨ ਕੰਮ ਕਰਨ ਦੇ ਨਾਲ ਨਾਲ ਇੱਕ ਐਜੂਕੇਸ਼ਨ ਗੇਨ ਕਰਕੇ ਆਏ ਹੋ, ਤਾਂ ਆਪਣੇ ਵਿੱਚ ਉਹ ਭਾਵਨਾ ਆਟੋਮੈਟਿਕਲੀ ਆਉਂਦੀ ਹੈ ਵੀ ਜਿੰਨੇ ਵੀ ਵਰਕਰ ਹੈ ਕਿਸੇ ਵੀ ਸੈਕਟਰ ਦੇ ਵਿੱਚ ਉਹ ਕੰਮ ਕਰ ਰਹੇ ਹੈ, ਉਹਨਾਂ ਨੂੰ ਆਪਾਂ ਸਭ ਨੂੰ ਰਿਸਪੈਕਟ ਦੇਣਾ, ਉਹਨਾਂ ਪ੍ਰਤੀ ਅਵੇਅਰ ਰਹਿਣਾ। ਉਸ ਤੋਂ ਇਲਾਵਾ ਕਹਿੰਦੇ ਫਿਜ਼ੀਕਲ ਲੇਬਰ ਨੂੰ ਇਹ ਜਿਹੜਾ ਹੈਗਾ ਸਪੋਰਟ ਕਰਦਾ, ਕਿਉਂਕਿ ਹੱਥੀਂ ਕੰਮ ਕਰਨ ਬਾਰੇ ਹੀ ਦੱਸਿਆ ਜਾਂਦਾ ਵਰਕ ਐਜੂਕੇਸ਼ਨ ਵਿੱਚ ਕੰਮ ਕਰਕੇ ਸਿੱਖਣਾ, ਠੀਕ ਹੈ। ਉਸ ਵਰਕ ਐਜੂਕੇਸ਼ਨ ਇਜ਼ ਹੋਰ ਕੀ ਹੈ, ਪ੍ਰੋਡਕਟਿਵ ਵਰਕ ਕਮਿਊਨਿਟੀ ਦੇ ਵਿੱਚ ਲੈ ਕੇ ਆਉਂਦੀ ਹੈ, ਠੀਕ ਹੈ। ਫਿਰ ਐਡਵਾਂਟੇਜ
ਉਹ ਇੱਕ ਸਥਾਨ ਦਵਾਉਂਦੀ ਹੈ ਵਰਕ ਐਜੂਕੇਸ਼ਨ ਸਟੂਡੈਂਟ ਗੇਨ ਦਾ ਪਲੋਥਰਾ ਆਫ ਨੌਲੇਜ ਅਬਾਊਟ ਆਲਮੋਸਟ ਐਵਰੀ ਫੀਲਡ ਸਟੂਡੈਂਟਸ ਨੂੰ ਹਰ ਫੀਲਡ ਦੀ ਐਜੂਕੇਸ਼ਨ ਦੇ ਦਿੱਤੀ ਹੁੰਦੀ ਹੈ ਵਰਕ ਐਜੂਕੇਸ਼ਨ ਦੇ ਵਿੱਚ ਉਸ ਤੋਂ ਇਲਾਵਾ ਸਟੂਡੈਂਟ ਨੇ ਦੇਖਣਾ ਉਹ ਐਕਟੀਵਿਟੀਜ਼ ਵੀ ਬੱਚੇ ਤੋਂ ਕਰਵਾਈ ਜਾਂਦੀਆਂ ਸਟੂਡੈਂਟ ਦੇਖਦਾ ਵੀ ਉਹਨੂੰ ਕਿਹੜੀਆਂ ਐਕਟੀਵਿਟੀਜ਼ ਹੈਲਪਫੁਲ ਹੈ ਜਾਂ ਉਹਦੇ ਲਈ ਉਹਨੂੰ ਲੱਗਦਾ ਵੀ ਸਹੀ ਹੈ ਮੈਂ ਇਹ ਕਰ ਸਕਦਾ ਤਾਂ ਵਰਕ ਐਜੂਕੇਸ਼ਨ ਦੇ ਵਿੱਚ ਸਟੂਡੈਂਟ ਆਪਦੇ ਭਵਿੱਖ ਲਈ ਤਿਆਰ ਹੋ ਜਾਂਦਾ ਤਾਂ ਐਡਵਾਂਟੇਜ ਵਰਕ ਐਜੂਕੇਸ਼ਨ ਲਿੰਕਸ ਕਲਾਸਰੂਮ ਲਰਨਿੰਗ ਵਿਦ ਰੀਅਲ ਵਰਲਡ ਆਪਾਂ ਕਲਾਸਰੂਮ ਦੇ ਵਿੱਚ ਬੈਠ ਕੇ ਵਰਕ ਐਜੂਕੇਸ਼ਨ ਨੂੰ ਸਿੱਖਦੇ ਹਾਂ ਕਲਾਸਰੂਮ ਦੇ ਵਿੱਚ ਬੈਠ ਕੇ ਬੱਚਿਆਂ ਨੂੰ ਸਿਖਾਇਆ ਜਾਂਦਾ ਵੀ ਜੇ ਆਮ ਸੰਸਾਰ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਆ ਜਾਂਦੀ ਉਹਨੇ ਕਿਵੇਂ ਫੇਸ ਕਰਨੀ ਹੈ ਵਰਕ ਐਜੂਕੇਸ਼ਨ ਗਿਵ ਅਪੋਰਚੁਨਿਟੀਜ਼ ਟੂ ਪਰਫੋਰਮ ਸਕਿੱਲ ਇਨ ਰੀਅਲ ਵਰਲਡ ਰੀਅਲ ਵਰਲਡ ਦੇ ਵਿੱਚ ਤੁਸੀਂ ਆਪਦੀਆਂ ਜਿਹੜੀਆਂ ਕੋਈ ਤੁਹਾਨੂੰ ਮੌਕਾ ਮਿਲਦਾ ਤੁਸੀਂ ਉਸ ਮੌਕੇ ਦਾ ਲਾਭ ਉਠਾ ਕੇ ਕਿਵੇਂ ਅੱਗੇ ਵੱਧ ਸਕਦੇ ਹੋ ਵੀ ਵਰਕ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਸਿਖਾਇਆ ਜਾਂਦਾ ਵਰਕ ਐਜੂਕੇਸ਼ਨ ਹੈਲਪ ਸਟੂਡੈਂਟ ਡਿਵੈਲਪ ਸੋਫਟ ਸਕਿੱਲਸ ਟੂ ਬੈਟਰ ਆਫ ਮੈਨੀਫੈਸਟੋ ਆਫ ਗਿਫਟਸ ਉਸ ਤੋਂ ਇਲਾਵਾ ਕਿਸ ਤਰ੍ਹਾਂ ਉਹਨਾਂ ਨੇ ਦੂਸਰਿਆਂ ਨਾਲ ਸੋਫਟ ਸਪੋਕਨ ਰਹਿਣਾ ਨਰਮ ਵਿਵਹਾਰ ਕਰਨਾ ਇਹ ਵੀ ਵਰਕ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਸਿਖਾਇਆ ਜਾਂਦਾ ਉਸ ਤੋਂ ਇਲਾਵਾ ਬੱਚਿਆਂ ਨੂੰ ਚਾਂਸ ਦਿੰਦੇ ਆ ਪ੍ਰੋਫੈਸ਼ਨਲਸ ਬਣਨ ਦਾ ਤਾਂ ਕਿ ਉਹ ਕਿਸੇ ਏਰੀਆ ਦੇ ਵਿੱਚ ਬੜੇ ਵੈਲ ਡਿਫਾਈਨ ਤਰੀਕੇ ਨਾਲ ਆਪਣੇ ਜਿਹੜੇ ਕੰਮ ਕਰ ਸਕਣ ਇਟ ਹੈਲਪ ਸਟੂਡੈਂਟ ਐਸੋਸੀਏਟਡ ਵਿਦ ਪੋਟੈਂਸ਼ਨਲ ਇੰਪਲੋਇਰਸ ਟੂ ਦਾ ਬੋਰਡਨ ਟੂ ਨੈਟਵਰਕ ਐਂਡ ਇਟ ਲੀਡਸ ਟੂ ਇਨਕਰੀਜ਼ ਦਾ ਸਟੂਡੈਂਟ ਇਨਵੋਲਵਮੈਂਟ ਵਿਦ ਵੇਰੀਏਟ ਸਕਿੱਲਸ ਅਲੱਗ ਅਲੱਗ ਤਰ੍ਹਾਂ ਦੇ ਕੌਸ਼ਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਕਿਵੇਂ ਜੋੜਨਾ ਉਹ ਵਿਦਿਆਰਥੀਆਂ ਨੂੰ ਸਿਖਾਇਆ ਜਾਂਦਾ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਉਹਨਾਂ ਦੀ ਜਿਹੜੀ ਸਮਝਣ ਦੀ ਸ਼ਕਤੀ ਹੈ ਅੰਡਰਸਟੈਂਡਿੰਗ ਪਾਵਰ ਹੈ ਉਹਨੂੰ ਅਲੱਗ ਅਲੱਗ ਏਰੀਆ ਦੇ ਵਿੱਚ ਵਧਾਇਆ ਜਾਂਦਾ ਠੀਕ ਹੈ ਬੱਚਿਆਂ ਨੂੰ ਜਿਹੜੀ ਕਮਿਊਨਿਟੀ ਨਾਲ ਇਨਵੋਲਵ ਹੋ ਕੇ ਕਿਸ ਤਰ੍ਹਾਂ ਐਕਸਾਈਟਮੈਂਟ ਨਾਲ ਉਹ ਆਪਣਾ ਕੰਮ ਕਰ ਸਕਦੇ ਆ ਤਾਂ ਇਹ ਸਾਰੀਆਂ ਉਸ ਤੋਂ ਇਲਾਵਾ ਟੀਚਰਸ ਦੇ ਜਿਹੜਾ ਟੀਚਰ ਮੇਨਟੇਨ ਕਰਦਾ ਪੇਸ਼ੈਂਸ ਰੱਖਦਾ ਬੱਚਿਆਂ ਨੂੰ ਵੀ ਪੇਸ਼ੈਂਸ ਰੱਖਣੀ ਸਿਖਾਉਂਦਾ ਵੀ ਕਿਸ ਤਰ੍ਹਾਂ ਉਹਨਾਂ ਨੇ ਕੰਮ ਦੇ ਲਈ ਪੇਸ਼ੈਂਸ ਰੱਖ ਕੇ ਆਪਦੇ ਕੰਮ ਨੂੰ ਕਰਨਾ ਠੀਕ ਹੈ ਅਤੇ ਕਿਸ ਤਰ੍ਹਾਂ ਆਪਦੇ ਤੋਂ ਜਿਹੜੇ ਨੀਚੇ ਵਾਲੇ ਬੰਦਿਆਂ ਨਾਲ ਡੀਲ ਕਰਨਾ ਆਪਦੇ ਤੋਂ ਉੱਪਰ ਵਾਲੇ ਬੰਦਿਆਂ ਨਾਲ ਕਿਵੇਂ ਡੀਲ ਕਰਨਾ ਇਹ ਸਾਰੇ ਸਕਿੱਲਸ ਜਿਹੜੇ ਬੱਚਿਆਂ ਨੂੰ ਸਿਖਾਏ ਜਾਂਦੇ ਆ ਉਸ ਤੋਂ ਬਾਅਦ ਇਹਦੇ ਵਿੱਚ ਆਪਣੇ ਕੋਲ ਆ ਜਾਂਦਾ ਲਿਸਟ ਆਫ ਐਕਟੀਵਿਟੀਜ਼ ਇਨ ਵਰਕ ਐਜੂਕੇਸ਼ਨ ਦੇ ਵਿੱਚ ਕਿਹੜੀਆਂ ਕਿਹੜੀਆਂ ਲਿਸਟ ਆਫ ਐਕਟੀਵਿਟੀਜ਼ ਜਿਹੜੀਆਂ ਪਰਫੋਰਮ ਕਰਵਾਈਆਂ ਜਾਂਦੀਆਂ ਬੇਸਿਕਲੀ ਇਹਦੇ ਵਿੱਚ ਜਿਹੜੀ ਐਕਟੀਵਿਟੀ ਪਰਫੋਰਮ ਕਰਵਾਈਆਂ ਸਟੂਡੈਂਟ ਉਹ ਬੱਚੇ ਦੀਆਂ ਮੈਨੂਅਲ ਐਬਿਲਿਟੀ ਫਿਜ਼ੀਕਲੀ ਕੰਮ ਕਰਨ ਦੀ ਐਬਿਲਿਟੀ ਸਰੀਰਕ ਕੰਮ ਕਰਨ ਦੀ ਉਹਦੀ ਦਿਮਾਗੀ ਸ਼ਮਤਾ ਨੂੰ ਵਧਾਉਣ ਦੀ ਮੈਂਟਲ ਐਬਿਲਿਟੀ ਨੂੰ ਇਨਕਰੀਜ਼ ਕਰਨ ਦੀ ਉਸ ਤੋਂ ਇਲਾਵਾ ਬੱਚੇ ਦੀ ਹਾਈਜੀਨੀ ਦਾ ਜਿਹੜੇ ਜਿੱਥੇ ਦੁਕਾਨ ਤੁਸੀਂ ਕੰਮ ਕਰ ਰਹੇ ਹੋ ਉੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਵਾਤਾਵਰਨ ਕਿਸ ਤਰ੍ਹਾਂ ਦਾ ਉਹਨੂੰ ਰੀਕ੍ਰੀਏਟ ਕਿਵੇਂ ਕਰਨਾ ਤਾਂ ਉਹ ਸਾਰੀਆਂ ਚੀਜ਼ਾਂ ਬੱਚੇ ਨੂੰ ਵਰਕ ਐਜੂਕੇਸ਼ਨ ਦੇ ਵਿੱਚ ਸਿਖਾਈਆਂ ਜਾਂਦੀਆਂ ਅਤੇ ਇਹਦੇ ਵਿੱਚ ਬੇਸਿਕਲੀ ਕਿਹੜੀਆਂ ਕਿਹੜੀਆਂ ਕੰਪਿਊਟਰ ਐਜੂਕੇਸ਼ਨ ਆ ਗਈ ਡਰਾਇੰਗ ਐਂਡ ਪੇਂਟਿੰਗ ਆ ਗਈ ਵਰਕ ਐਕਸਪੀਰੀਅੰਸ ਪ੍ਰੋਜੈਕਟ ਵਰਕ ਆ ਗਿਆ ਕੋਈ ਵੈਸਟਰਨ ਮਿਊਜ਼ਿਕ ਹੈ ਪੇਂਟਿੰਗ ਹੈ ਸਪੋਰਟਸ ਐਂਡ ਗੇਮਸ ਹੈ ਕੋਈ ਮੈਥ ਲੈਬ ਇੰਗਲਿਸ਼ ਸਮਾਰਟ ਮਤਲਬ ਜਿਸ ਅਕੋਰਡਿੰਗ ਤੁਹਾਡਾ ਇੰਟਰਸਟ ਏਰੀਆ ਉਸ ਅਕੋਰਡਿੰਗ ਬੱਚੇ ਨੂੰ ਇਹ ਸਾਰੀਆਂ ਚੀਜ਼ਾਂ ਸਿਖਾਈਆਂ ਤਾਂ ਇਹ ਸੀ ਸਟੂਡੈਂਟ ਤੁਹਾਡਾ ਵਰਕ ਐਜੂਕੇਸ਼ਨ ਨਾਲ ਰਿਲੇਟਡ ਟੋਪਿਕ ਠੀਕ ਹੈ ਤਾਂ ਹੁਣ ਤੁਹਾਡਾ ਐਕਸਪੀਰੀਐਂਸ਼ੀਅਲ ਲਰਨਿੰਗ ਐਂਡ ਵਰਕ ਐਜੂਕੇਸ਼ਨ ਕਨਸੈਪਟ ਜਿਹਦੇ ਵਿੱਚ ਐਕਸਪੀਰੀਐਂਸ਼ੀਅਲ ਲਰਨਿੰਗ ਕੀ ਹੁੰਦੀ ਹੈ ਮੈਂ ਤੁਹਾਨੂੰ ਉਹ ਕਲੀਅਰ ਕਰਵਾਤਾ ਵਰਕ ਐਜੂਕੇਸ਼ਨ ਕੀ ਹੁੰਦੀ ਹੈ ਮੈਂ ਤੁਹਾਨੂੰ ਉਹ ਕਲੀਅਰ ਕਰਵਾਤਾ ਠੀਕ ਹੈ ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਅਗਲੇ ਟੋਪਿਕ ਦੇਖਾਂਗੇ ਥੈਂਕ ਯੂ ਸਟੂਡੈਂਟ ਥੈਂਕ ਯੂ ਫੋਰ ਵਾਚਿੰਗ